अस्सलाम वालेकुम जी। वालेकुम अस्सलाम। क्या हाल भाई? ठीक हो जी? अल्लाह का शुक्र। ठीक है सर जी, फर्स्ट क्लास जी। शादी की है भाई दी ना? अच्छा, छोटे दी। ठीक है। तो बिद शिद वगैरह जड़ी हो गए आ? शादी जी बिद हुंदी है। बिद बन दे रे जड़ी पैकेट छपा के। बिल्कुल बिल्कुल। हां जी हां जी, ओ भजन चाहिदी है। मिल जाएगी? हां जी। ऑर्डर भी जरा थोड़ा खुला डोला ही बड़ा ही ऑर्डर है। ਕੋਈ ਐਸੀ ਗੱਲ ਨਹੀਂ, ਬੜੇ ਬੜੇ ਵੱਡੇ ਆਰਡਰ ਅਸੀਂ ਭੁਗਤਾਏ ਨੇ ਭਾਏ ਨਾ। ਹਾਂਜੀ ਹਾਂਜੀ ਹਾਂਜੀ। ਤੇ ਹਜ਼ਾਰ ਕੁ ਬੰਦੇ ਦਾ ਰੇਜਗਾ ਜੀ? ਮਾਸ਼ਾਅੱਲਾ। ਹਜ਼ਾਰ ਬੰਦੇ ਦਾ? ਜੀ ਜੀ ਜੀ। ਮਾਸ਼ਾਅੱਲਾ, ਕੀ ਬਾਤ ਹੈ। ਹਜ਼ਾਰ ਦਾ ਰੇਜਗਾ ਜੀ। ਸ਼ੁਕਰ ਹੈ ਵੱਡਾ ਹੀ ਕੰਮ ਆਇਆ। ਉਹ ਹਜ਼ਾਰ ਫਿਰ ਭਾਜੀ। ਅੱਲਾ ਬਰਾਦਰੀ ਦਾ ਸਾਹਿਬ ਹੁੰਦਾ ਨਾ ਜੀ? ਹਾਂ ਮਾਸ਼ਾਅੱਲਾ, ਬਰਾਦਰੀਆਂ ਬਰਾਦਰੀਆਂ ਦਾ ਸਾਹਿਬ ਹੈ। ਦੇਖੋ ਨਾ ਕੀ ਹਿਸਾਬ ਆਪਣਾ, ਕਿੰਨੇ ਕੁ ਪੈ ਜਾਂਦਾ ਪੈਕਟ ਜਿਹੜਾ ਤੁਹਾਡਾ ਇੱਕ ਪਰਦਾ ਹੈ? 35-40 ਰੁਪਏ ਵਾਲਾ ਵੀ ਹੈ। ਅੱਛਾ, ਇੱਕ ਪੈਕਟ 35-40 ਰੁਪਏ ਚ ਪੈ ਜਾਂਦਾ? ਆ ਛੋਟਾ ਨਾਰਮਲ ਜਿਹੜਾ? ਨਾਰਮਲ ਹੈ ਜਿਹੜਾ, ਕੋਈ ਵੱਡਾ ਹੈ, ਕੋਈ 70 ਦਾ ਵੀ ਹੈ, 80 ਦਾ ਵੀ ਹੈ। ਅੱਛਾ ਜੀ। ਔਰ ਜੇ ਮੁxtਲਿਫ ਚੀਜ਼ਾਂ ਪਾ ਲਓ ਹਾਂ, ਉਹ ਜ਼ਰਾ ਅੱਛਾ ਹੋ ਜਾਂਦਾ। ਮੇਰੀ ਕੋ ਜਿਵੇਂ ਜਿਵੇਂ ਚੀਜ਼ਾਂ ਵਧਾਈ ਜਾਓਗੇ ਉਹ ਜਿਵੇਂ ਉਹ ਕੁਆਲਿਟੀ ਹੋ ਜਾਂਦੀ ਹੈ ਉਹਦੀ। ਜੀ ਸਾਰੀ ਗੱਲ, ਅੱਛੀ ਚੀਜ਼ ਪਾ ਲਓਗੇ ਦੂਰ ਰੇਟ ਹਿਸਾਬ ਦਾ। ਰੇਟ ਹਿਸਾਬ ਦਾ ਹੋਏਗਾ। ਦੇਖੀ ਕੀ ਪਾਉਂਦੇ ਹੋ ਉਹਦੇ ਚ? ਬਦਾਮ ਮਤਲਬ ਕਿ ਉਹ ਬਦਾਮ ਹੈ, ਛੁਆਰੇ ਨੇ, ਪਿਸਤਾ ਹੈ, ਮਖਾਣੇ ਨੇ। ਅੱਛਾ ਜੀ। ਹਾਂ, ਕਾਫੀ ਆਈਟਮਾਂ ਨੇ। ਕਾਫੀ ਆਈਟਮਾਂ ਨੇ ਜੀ ਜੀ। ਖਜੂਰਾ ਵੀ ਨੇ? ਅਖਰੂਰ ਵੀ ਪਾ ਲੈਂਦੇ ਨਾਲ ਜੀ? ਆ ਸਹੀ ਸਹੀ ਸਹੀ। ਤੇ ਮਾਸ਼ਾਅੱਲਾ ਆਰਡਰ ਤੁਹਾਡਾ ਵੱਡਾ ਹੈ। ਹਾਂਜੀ, ਹਜ਼ਾਰ ਕੁ ਬੰਦੇ ਦਾ ਰੇਂਜ ਹੈ। ਮਾਸ਼ਾਅੱਲਾ, ਅੱਲਾ ਤੇਰਾ ਸ਼ੁਕਰ ਹੈ। ਵਾਹ ਵਾਹ। ਹਾਂਜੀ ਹਾਂਜੀ, ਨਿਕਦਾ ਹੈਗਾ। ਉਹ ਕਿਸ ਤਰ੍ਹਾਂ ਕਰਨਾ ਜੀ ਕਿ ਪੈਕਟ ਬਣਾਦੇ ਨੇ ਜੀ? ਅੱਛਾ, ਸਾਡੀ ਦੇ ਬਦਾਮ ਵੀ ਪਾ ਲੈਂਦੇ ਹੋ ਵਿੱਚ ਨਾਲ ਉਹਨਾਂ ਜੀ? ਬਦਾਮ ਵੀ ਪਾਈ ਦੇ ਨੇ ਭਾਈ? ਅੱਛਾ, ਇਹ ਕਿਹੜਾ ਜੀ? ਅਮਰੀਕਨ ਹੈ ਕਿਹੜਾ? ਅਮਰੀਕਨ ਹੈ ਜੀ, ਇਹ 2400 ਰੁਪਏ ਕਿਲੋ ਜੀ। 2400 ਰੁਪਏ ਕਿਲੋ? ਹਾਂ ਅਮਰੀਕਨ। ਕੋਈ ਡਬਲ ਸਲਾ ਨਹੀਂ। 2400 ਰੁਪਏ? ਹਾਂ ਜੀ। ਇਹ ਵੀ ਸੇਮ ਉਹੀ ਪਿਆ ਕਿ ਉਹ ਵੱਖਰਾ ਸੀ? ਇਹ ਦੇਸੀ ਹੈ। ਅੱਛਾ, ਇਹਦਾ ਰੇਟ ਘੱਟ ਹੈਗਾ ਅਮਰੀਕਨ ਨਾਲੋਂ? ਹਾਂ ਜੀ। ਉਹ ਉਹਦਾ ਵੀਜ਼ਾ ਵੀਜ਼ਾ ਵੀ ਲੱਗਦਾ ਨਾ, ਉਹਦਾ ਹੁਣ ਖਰਚਾ ਵੇ ਪੈ ਜਾਂਦਾ ਵਿੱਚ। ਵੀਜ਼ੇ ਦਾ ਕਾਹਦਾ ਤਲਕ ਪਾਇਆ ਨਾ ਉਹਦਾ? ਅਮਰੀਕਾ ਤੋਂ ਨਹੀਂ ਆਇਆ? ਅਮਰੀਕਾ ਤੋਂ ਹੀ ਆਇਆ ਹੈ। ਹਾਂ, ਤੇ ਬਾਈਏ ਰਾਲਾ ਤੇ ਉਹ ਆਪਣਾ ਗੱਡੀ ਵਾਲਾ ਬੜਾ ਫਰਕ। ਆਹੋ, ਵੀਜ਼ਾ ਤੇ ਉਹਦਾ ਲੱਗਣਾ ਜਿਹੜਾ ਲੈ ਕੇ ਆਇਆ ਹੈ। ਅੱਛਾ ਅੱਛਾ, ਤੇ ਹੋਰ ਕਾਫੀ। ਅੱਛਾ, ਉਹ ਆਉਂਦਾ ਬਾਹਰੋਂ ਹੀ? ਅਖਰੋਟ ਵੀ ਪਾਈ ਦੇਣੇ ਦੇਖੋ। ਅੱਛਾ, ਇਹ ਵੀ ਪਾਉਂਦੇ ਵਿੱਚ? ਹਾਂ ਜੀ, ਅਖਰੋਟ ਵੀ। ਅਖਰੋਟ ਬੜਾ ਆਲਾ ਕਿਸਮ ਦਾ ਹੈਗਾ। ਅੱਛਾ ਜੀ। ਹਾਂ ਜੀ, ਆਲਾ ਨਸਲ ਦਾ ਅਖਰੋਟ? ਹਾਂ, ਆਲਾ ਨਸਲ ਦਾ ਅਖਰੋਟ। ਹਾਂ, ਅਖਰੋਟ ਦਾ ਕੀ ਰੇਟ ਹੈ ਅੱਜ ਕੱਲ੍ਹ? ਅਖਰੋਟ ਦਾ ਰੇਟ ਜਾ ਰਿਹਾ ਜੀ 800 ਰੁਪਇਆ ਕਿਲੋ ਦਾ। ਹਾਂ ਜੀ, 800 ਰੁਪਏ ਕਿਲੋ ਅਖਰੋਟ ਜੀ, 2400 ਰੁਪਏ ਕਿਲੋ ਬਦਾਮ ਜੀ ਜੀ। ਅੱਛਾ ਜੀ, ਇਹ ਦਿਮਾਗ ਚੇਂਜ ਕਰਨ ਵਾਲੇ ਨਹੀਂ ਜਾਂ ਦੂਜੇ ਨੇ? ਦਿਮਾਗ ਚੇਂਜ ਕਰਨ ਵਾਲੇ ਨੇ ਉਹ, ਮਤਲਬ ਕਿ ਕੋਈ ਚੇਂਜ ਕਿਸੇ ਗੱਲ ਕਰ ਰਹੇ ਤੁਸੀਂ? ਨਹੀਂ ਨਹੀਂ, ਰੇਟ ਜਿੰਨਾ ਹਾਈ ਹੁੰਦਾ ਨਾ ਉਹ, ਇਹ ਦਿਮਾਗ ਲਈ ਅੱਛੇ ਹੁੰਦੇ ਨੇ ਨਾ ਬਦਾਮ? ਹਾਂ ਜੀ, ਮਹਿੰਗੇ। ਹਾਂ, ਤੇ ਬੇਦੀ 'ਚ ਕਿੰਨਾ ਕੁ ਪੈ ਜਾਏਗਾ? ਉਹਦੇ ਕਿੰਨਾ ਕੁ ਦਿਮਾਗ ਚੱਲ ਜਾਏਗਾ ਬੰਦੇ ਦਾ ਵੀ, ਇੱਕ ਜਾਂ ਦੋ ਦਾਣੇ ਪੈ ਜਾਣ? ਦੋ ਦੋ ਦਾਣੇ ਤਾਂ ਅਸੀਂ ਪਾਉਂਦੇ ਹਾਂ ਬੇਦੀ 'ਚ। ਬੇਦੀ 'ਚ? ਹਾਂ। ਔਰ ਉਹਦੇ ਨਾਲ ਕਿੰਨਾ ਕੁ ਦਿਮਾਗ ਚੱਲ ਜਾਏਗਾ? ਚੱਲਦਾ ਕਿਉਂ ਨਹੀਂ ਭੈਣ? ਚੱਲਦਾ ਦਿਮਾਗ ਹੱਦ ਹੋ ਗਏ ਤੁਹਾਡੇ ਵਾਲੇ। ਅੱਛਾ ਜੀ। ਹਾਂ, ਤੇ ਉਹ ਮੇਵਾ ਵੀ ਪਾਉਂਦੇ ਹੋ? ਕਿਸ਼ਮਿਸ਼? ਹਾਂ ਜੀ, ਉਹ ਵੀ ਪਾਈਦਾ ਹੈ ਮੇਵਾ। ਉਹ ਵੀ ਪੈਂਦਾ? ਪਿਸਤਾ। ਤੁਸੀਂ ਇਸ ਤਰ੍ਹਾਂ ਕਰਨਾ ਜੀ, ਨਾਲ ਪਿਸਤਾ ਕਿਉਂਕਿ ਦੋ ਦੋ ਦਾਣੇ ਉਹਦੇ ਕਰ ਲਓ। ਅੱਛਾ, ਹੈ ਜੀ ਜੀ। ਅਖਰੋਟ ਤੇ ਆਪਣਾ ਮੂੰਗਫਲੀ ਤੇ ਨਹੀਂ ਪੈਂਦੀ? ਮੂੰਗਫਲੀ ਕਿਹੜੀ ਪੈਣੀ ਜਨਾਬ? ਛਿਲਕੇ ਨਹੀਂ ਪੈਂਦੀ? ਉਹ ਕਿਉਂ, ਬਰਾਤ ਨੂੰ ਖੰਘ ਲਵਾਉਣੀ ਜੀ? ਉਹ ਖੀਰ 'ਚ ਪੈ ਜਾਂਦੀ ਹੈ ਯਾਰ ਮੂੰਗਫਲੀ, ਉਹ ਵੈਸੇ ਮਤਲਬ ਕਿ ਨਹੀਂ ਨਹੀਂ ਪੱਲੇ ਪੈ ਜਾਂਦੀ ਮੂੰਗਫਲੀ, ਮਹਿੰਗੀ ਪੈ ਜਾਂਦੀ ਮੂੰਗਫਲੀ, ਤੇ ਉਹ ਬੇਦੀ 'ਚ ਨਹੀਂ ਪੈਂਦੀ? ਨਹੀਂ, ਹੁਣ ਸੀਜ਼ਨ ਨਹੀਂ ਹੈਗਾ ਨਾ। ਨਾ, ਸੀਜ਼ਨ ਨਹੀਂ ਹੈਗਾ? ਹਾਂ, ਉਹ ਚਣੇ ਚੁਣੇ ਤੇ ਪੈਂਦੇ ਨਹੀਂ ਬੇਦੀ 'ਚ? ਨਹੀਂ, ਚਣੇ ਤੇ ਹੁਣ ਕੁੱਲਾਂ ਤੇ ਪਾਣੇ ਜੇ ਹੱਦ ਹੋ ਗਏ ਤੁਹਾਡੇ ਵਾਲੇ। ਆਹੋ, ਨਹੀਂ ਉਹ ਨਹੀਂ ਪੈਂਦੀ। ਹਾਂ, ਗੱਲ ਠੀਕ ਹੈ ਤੁਹਾਡੀ। ਤੇ ਪਤਾਸਾ ਵੀ ਪੈਂਦਾ ਵਿੱਚ? ਆਪਣਾ ਛੋਟੇ ਛੋਟੇ ਪਤਾਸੇ? ਹਾਂ, ਬਿਲਕੁਲ ਛੋਟੇ ਛੋਟੇ। ਹਾਂਜੀ ਹਾਂਜੀ। ਚਲੋ, ਛੋਟੇ ਪਤਾਸੇ ਕਿਹੜਾ ਦਿੰਦਾ ਜੀ? ਐਡਾ ਪਤਾਸੇ ਕਿਹੜਾ ਹੁੰਦਾ? ਉਹ ਯਾਰ ਕਿਹੜੇ, ਉਹ ਦਾੜ ਥੱਲੇ ਦੇਖੀ ਦਾ ਆਇਆ ਹੋਰ ਕੀ, ਸੱਜ ਪਤਾਸੇ ਹੁੰਦੇ ਨੇ ਯਾਰ। ਤੁਸੀਂ ਤਾਂ ਬਿਲਕੁਲ ਹੀ ਨਿਕਾਜ ਕਰੀ ਜਾਂਦੇ ਨੇ ਜਿਵੇਂ ਚੂੜੀ ਭਰਨੀ ਪਤਾਸੇ ਦੀ, ਇਸ ਤਰ੍ਹਾਂ ਖਿਲਾੜੀ ਜਾਂਦਾ। ਉਹ ਭਾਈ ਜੀ, ਛਾਪਰ ਛੋਟਾ ਹੁੰਦਾ ਤੇ ਛੋਟੇ ਪਤਾਸਾ ਪਏਗਾ, ਉਹ ਵੱਡਾ ਹੁੰਦਾ ਪਤਾਸਾ। ਪਤਾਸੇ ਉਸ ਹਿਸਾਬ ਦੇ ਹੋਰ ਰੱਖੇ। ਹਾਂਜੀ। ਅੱਛਾ, ਤੇ 1000 ਬੰਦਾ ਤੁਹਾਡਾ? 1000 ਬੰਦੇ ਦਾ ਭਾਜੀ ਆਰਡਰ ਦੇ ਜੀ? ਠੀਕ ਹੋ ਗਿਆ। ਤੇ ਗੱਲ ਇਹ ਹੈ ਕਿ ਮਾਸ਼ਾਅੱਲਾ ਮਾਸ਼ਾਅੱਲਾ ਅੱਲਾਹ ਤੁਹਾਨੂੰ ਜ਼ਿੰਦਗੀ ਦੇ। ਹਾਂ, ਤੁਸੀਂ ਕਰਨਾ ਪੈਕਟ ਪੈਕ ਸੋਹਣਾ। ਅੱਛਾ, ਠੀਕ ਹੈ ਜੀ, ਠੀਕ ਹੈ। ਅੱਜ ਤੋਂ ਫੋਰੀ ਬਾਅਦ ਹੀ ਸ਼ਾਦੀ ਹੈ ਜੀ? ਅੱਛਾ, ਇਸ ਤੋਂ ਬਾਅਦ? ਹਾਂ ਜੀ, ਫੋਰੀ ਬਾਅਦ। ਹਾਂ, 13-14-15 ਆ ਗਈ ਆਈ ਘੜੀ ਹੈ ਜੀ। ਠੀਕ ਹੈ। ਤੇ ਉਹ ਭਾਜੀ ਇਸ ਤਰ੍ਹਾਂ ਕਰਨਾ, ਤੁਸੀਂ ਅੱਛਾ ਵਾਲਾ ਮਟੀਰੀਅਲ ਜਿਹੜਾ ਸਾਰਾ ਉਹ ਪਾ ਲੈਣਾ। ਬਦਾਮ ਵੀ ਅੱਛਾ, ਕਾਜੂ ਪਿਸਤਾ ਵੀ ਅੱਛਾ, ਆਪਣਾ ਪਤਾਸਾ ਵੀ ਅੱਛਾ ਪਾਉਣਾ ਜੀ। ਠੀਕ ਹੈ ਜੀ। ਤੇ ਛੁਆਰਾ ਜਾਂ ਖਜੂਰ ਜੋ ਵੀ ਪੈਣੀ ਭਾਜੀ, ਰੇਟ ਸਾਡੀ ਮਰਜ਼ੀ ਦਾ ਹੋਏਗਾ, ਚੀਜ਼ ਤੁਹਾਨੂੰ ਹਰ ਫਰੈਸ਼ ਮਿਲੇਗੀ। ਅੱਛਾ ਜੀ, ਅੱਛੀ ਮਿਲੇਗੀ। ਦੋ ਨੰਬਰ ਸੌਦਾ ਸੀ, ਵੇਚਦੇ ਨਹੀਂ ਹੈਗੇ। ਦੋ ਨੰਬਰ ਆਏ ਨਹੀਂ ਨਾ? ਦੋ ਨੰਬਰ 'ਚ ਕੀ ਹੋਏਗਾ ਮਤਲਬ ਕਿ?
ਮੂੰਗਫਲੀ ਤੇ ਜਾਲੀ ਹੋਣੀ ਨਹੀਂ ਦੋ ਨੰਬਰ ਕੀ ਕਰ ਲੋਗੇ ਭਾਈ ਜਾਨ ਦੇਖੋ ਨਾ ਮੂੰਗਫਲੀ ਅਗਰੋੜ ਵੀ ਦੋ ਨੰਬਰ ਕੀ ਜਾਲੀ ਆਂਦਾ ਇਹ ਮੂੰਗਫਲੀ ਦੇਖੋ ਤਿੰਨ ਮੰਜ਼ਲੇ ਹੀ ਉਹਨੂੰ ਮੈਂ ਖਾਣੀ ਕਿ ਮੈਂ ਰਹਿਸ਼ ਕਰਨੀ ਤਿੰਨ ਮੰਜ਼ਲਾ ਆ ਭਾਈ ਛੋਟੀ ਮੂੰਗਫਲੀ ਵੀ ਏ ਕਰੋੜ ਦੋ ਨੰਬਰ ਇਹ ਪੰਨੋ ਅੰਦਰੋਂ ਕੁਛ ਨਹੀਂ ਨਿਕਲਦਾ ਅੱਛਾ ਉਹ ਦੋ ਨੰਬਰ ਹਾਂ ਕੋਈ ਮੈਂ ਕਹਾ ਜਾਲੀ ਨਹੀਂ ਹੁੰਦਾ ਨਹੀਂ ਨਾ ਇਹ ਨਹੀਂ ਨਾ ਕਰੋੜ ਹੀ ਹੋਗੀ ਉਹ ਵੀ ਕਰੋੜ ਹੀ ਹੁੰਦਾ ਅੱਛਾ ਲੇਕਿਨ ਉਹ ਪਰੇ ਨਿਕਲੇ ਖਾਲੀ ਨਿਕਲੇ ਤੁਹਾਡਾ ਨਹੀਂ ਉਹ ਤੁਹਾਡਾ ਹੈ ਜਾਂ ਕਰੋੜ ਹੀ ਆਣ ਸੀ अच्छा जी ਤੁਸੀਂ ਤਾਂ ਸਾਨੂੰ ਪੈਕਟ ਜੀ ਪਾ ਕੇ ਦੇਣਾ ਜੀ ਮੁੰਡੇ ਮੈਂ ਬੁਲਵਾ ਲਵਾਂ ਆਪਣੇ ਜਰਾ ਪੈਕਟ ਬਣਾਣਾ ਸੀ ਪੈਕਟ ਬਣਾਣਾ ਸੀ ਇਸ ਤੋਂ ਬਾਅਦ ਸ਼ਾਦੀ ਹੈ ਅੱਛਾ ਤੇ ਉਹ ਤੁਸੀਂ ਇਸ ਤਰ੍ਹਾਂ ਕਰਨਾ ਕਿ ਪੈਕਟ ਸ਼ਾਕਰ ਬਣਾ ਕੇ ਨਾਲ ਛੋੜੇ ਤੇ ਗੱਲ ਇਹ ਕਿ ਤੁਹਾਨੂੰ ਪਤਾ ਖਾਨਦਾਨਾਂ ਦੇ ਮਾਮਲਾ ਤੇ ਹੋ ਜੀ ਆਹੋ ਲੜਾਈਆਂ ਝਗੜੇ ਕਿਸੇ ਨਾਲ ਸੁਲਾ ਕਿਸੇ ਨਾਲ ਲੜਾਈ ਅੱਛਾ ਤੁਹਾਡਾ ਵੀ ਖਾਨਦਾਨ ਹੈ ਹੈ ਤੁਹਾਡਾ ਵੀ ਖਾਨਦਾਨ ਹੈ ਅਸੀਂ ਕਿ ਮਤਲਬ ਕਿ ਤਰਖਤ ਰਹਿੰਦੇ ਕਿਸੇ ਤੇ निकाह खत्म होवे ਉਹ ਤੁਸੀਂ ਉਹਨਾਂ ਦੇ ਘਰਾਂ ਦੇ ਜਾ ਕੇ ਇੱਕ ਇੱਕ ਟਕਰ ਦੇਣਾ ਸੀ ਉੱਥੇ ਦੇਣੇ ਉਹ ਤੇਰਾ ਦਿਮਾਗ ਖਰਾਬ ਹੋ ਗਿਆ ਏ ਪਰ ਮੈਂ ਦੁਕਾਨ ਛੱਡ ਕੇ ਕੱਲੇ ਕੱਲੇ ਘਰਾਂ ਜਾ ਕੇ ਪੈਕਟ ਵੰਡਾਂ ਉਹ ਤੇਰੀ ਖਾਨਦਾਨ ਨਾਲ ਲੜਾਈ ਹੋਏ ਇਹ ਲੜਾਈ ਤੇ ਹੈ ਨਾ ਅਸੀਂ ਕਹਿੰਦੇ ਕਿ ਉੱਥੇ ਲੜਨ ਦਾ ਉਹ ਪਤਾ ਨਹੀਂ ਕੋਈ ਸ਼ੇਖਪੁਰੇ ਰਹਿ ਰਿਹਾ ਕੋਈ ਫੈਸਲਾਬਾਦ ਰਹਿ ਰਿਹਾ ਕੋਈ ਸਾਤਕਾਬਾਦ ਰਹਿ ਰਿਹਾ ਉਹ ਇੱਕ ਇੱਕ ਪੈਕਟ ਉਹਨਾਂ ਦੇ ਜਾ ਕੇ ਮੈਂ ਉੱਲੂ ਦੇ ਪੱਠੇ ਰਹਿਮਯਾਰ ਖਾ ਵੀ ਰਹਿੰਦੇ ਨੇ ਥੋੜੇ ਜਿਹੇ ਰਿਸ਼ਤੇਦਾਰ ਤੇ ਮੈਂ ਹੁਣ ਉਹ ਗੱਡੀ ਫੜ ਕੇ ਦੋਨੋਂ ਸਾਰੇ ਪੈਕਟ ਦੇਣ ਜਾਵਾਂ ਐਬਟਾਬਾਦ ਹੈ ਉਹ ਮੁਲਤਾਨ ਇੱਧਰ ਵੀ ਰਹਿੰਦੇ ਉਹ ਮੈਂ ਤੇਰਾ ਮਾਮਾ ਲੱਗਣਾ ਏ ਮੈਂ ਸਾਰਿਆਂ ਨੂੰ ਵੰਡ ਕੇ ਆਵਾਂ ਨਹੀਂ ਮੇਰੀ ਗੱਲ ਨਹੀਂ ਤੁਹਾਡਾ ਬਿੱਦਾ ਕੰਮ ਹੈ ਨਾ ਉਹ ਬਿੱਦਾ ਹੀ ਕੰਮ ਹੈ ਨਾ ਮੇਰਾ ਤੁਸੀਂ ਬਿੱਦ ਵੰਡੋ ਨਾ ਤੁਸੀਂ ਅਸੀਂ ਇੱਕ ਇੱਕ ਪੈਕਟ ਬਣਾ ਕੇ ਮੈਂ ਕਿਵੇਂ ਦੇ ਕੇ ਆਵਾਂ ਏ ਮੈਂ ਤੇਰਾ ਸੋਹਰਾ ਲੱਗਣਾ ਓਏ ਨਹੀਂ ਤੇ ਤੁਹਾਡੇ ਕੀ ਗੱਲ ਉੱਥੇ ਬਿੱਦ ਵੰਡ ਕੇ ਉੱਥੇ ਇੱਥੇ ਚਾਪਾ ਪਾ ਲਈਏ ਵਿਆਹ ਦੇ ਵਿੱਚ ਉੱਥੇ ਲੜ ਪੈਣ ਕੋਰ ਦਾ ਮੇਰਾ ਉਹ ਤੁਸੀਂ ਵਿਆਹ ਰੱਖਿਆ ਕਿਉਂ ਹੈ ਤੁਹਾਨੂੰ ਕਿਹੜੇ ਉਲੂ ਦੇ ਪੱਠੇ ਨੇ ਕਿਹਾ ਵਿਆਹ ਰੱਖੋ ਏ ਤੁਹਾਡੀ ਬਲਾਦਰੀ ਚ ਨਹੀਂ ਬੰਦੀ ਯਾਰ ਵਿਆਹ ਤੇ ਰੱਖਣਾ ਪੈਂਦਾ ਨਾ ਤੁਹਾਡਾ ਵਿਆਹ ਨਹੀਂ ਉਹ ਮੇਰੇ ਵਿਆਹ ਨੂੰ ਛੱਡ ਤੂੰ ਕਾਤੋਂ ਰੱਖਿਆ ਓਏ ਤੇਰੀ ਵਿਆਹ ਨੂੰ ਕੋਈ ਛੱਡਾ ਯਾਰ ਤੂੰ ਆਪਣਾ ਵਿਆਹ ਛੱਡਿਆ ਤੂੰ ਉਹ ਪਾਗਲ ਦਾ ਪੁੱਤਰ ਨਾ ਹੋਵੇ ਦੁਕਾਨ ਛੱਡ ਕੇ ਜਾਵਾਂ ਵੈਗਨ ਕਰਾਵਾਂ ਸਾਰੇ ਦੇ ਘਰ ਇੱਕ ਇੱਕ ਪੈਕਟ ਪਹੁੰਚਾਵਾਂ ਯਾਰ ਕੋ ਬੰਦਾ ਹੋਰ ਕਰ ਬਾਗਾ ਰੱਖੇ ਦੁਕਾਨ ਤੇ ਤੂੰ ਆਪਣਾ ਕੰਮ ਕਰੋ ਉੱਥੇ ਮੈਨੂੰ ਮਸ਼ਵਰਾ ਨਾ ਦੇ ਤੂੰ ਜਾ ਕੇ ਹੋਰ ਦੁਕਾਨ ਤੇ ਦਿਖਾਓ ਚੱਲ ਯਾਰ ਤੂੰ ਬੇਦਬ ਯਾਰ ਤੁਹਾਡਾ ਬਿੱਦਾ ਕੰਮ ਨਹੀਂ ਉਹ ਮੇਰੀ ਬਿੱਦ ਨਾ ਖਰਾਬ ਕਰ ਤੇਰੀ ਮਿਹਰਬਾਨੀ ਜਾਣ ਦੇ ਜਾ ਦਿਮਾਗ ਨਾ ਖਰਾਬ ਕਰ ਦੂਰ ਬੇਦੀ ਯਾਰ ਤੁਹਾਡੇ ਤੇ ਹੋਇਆ ਕਦੀ ਕਿ ਪੈਕਟ ਘਰਾਂ ਚ ਪਹੁੰਚਾਓ ਹਾਂ ਹੋਇਆ ਕਦੀ ਯਾਰ ਤੁਸੀਂ ਜਦੋਂ ਦੇ ਹੀ ਦਿੰਦੇ ਹੋ ਘਰ ਆਹੋ ਦਿੰਦੇ ਹੋ ਨਾ ਹਾਂ ਮੈਨੂੰ ਖਾਣ ਵਾਲੇ ਲੱਗਦੇ ਹੋ ਦਿੱਤੀ ਹੈ ਹੀ ਨਹੀਂ ਲੱਗਦਾ ਕਦੀ ਦੇਖ ਲੈਂਦੇ ਹੋ ਘਰ ਦੇ ਦੀ ਕਿਲੇ ਕਿਲੇ ਘਰਾਂ ਜਾ ਕੇ ਪਟੇਲ ਦੇ ਕਿਹਨੂੰ ਚੌਲਾਂ ਦੀ ਹਾਂ ਦੇ ਕੇ ਆਉਂਦੇ ਹੋ ਨਾ ਆਹੋ ਇਹ ਵਿਆਹ ਦਾ ਵੀ ਇਹੀ ਹਿਸਾਬ ਹੈ ਨਾ ਉਹ ਚੌਲ ਨੇ ਉਹ ਦੇ ਗਏ ਤੇ ਦੇਖ ਪਕਵਾ ਕੇ ਨਾ ਤੇ ਉਹ ਬਣਦੇ ਜਾ ਤੇ ਯਾਰ ਤੂੰ ਬੇਦੀ ਜਿਹੜੀ ਨਾ ਪਲੇਟਾਂ 'ਚ ਰੱਖ ਕੇ ਦੇ ਗੱਲ ਤੇ ਯਾਰ ਤੇਰਾ ਦਿਮਾਗ ਖਰਾਬ ਹੋ ਗਿਆ ਯਾਰ ਜਾ ਤੇਰਾ ਮਗਰੋਂ ਲਿਆ ਜਾ ਕੇ ਸਾਡੀ ਨਹੀਂ ਬਣਦੀ ਸੀ ਵਿਆਹ ਨਫੇੜਾ ਕੇ ਘਰ ਉੱਤੇ ਕਿ ਬਿੱਦ ਬਣਦੇ ਫੇਰਾਂਗੇ ਦੱਸ ਉਹ ਨਹੀਂ ਬਣਦੀ ਕਾਤੋਂ ਵਿਆਹ ਰੱਖਿਆ ਜੇ ਤੁਸੀਂ ਹੈ ਹੈ ਵਿਆਹ ਕਿਦਾ ਹੋਏ ਮੁੰਡੇ ਦਾ ਵਿਆਹ ਨਾ ਕਰੀਏ ਹੁਣ ਕਿਦਾ ਵਿਆਹ ਹੈ ਮੁੰਡੇ ਦਾ ਵਿਆਹ ਹੋਰ ਕਿਦਾ ਮੁੰਡੇ ਤੇਰੇ ਦਾ ਮੇਰੇ ਛੋਟੇ ਭਾਈ ਦਾ ਵਿਆਹ ਯਾਰ ਤੇ ਕਿਉਂ ਰੱਖਿਆ ਜੀ ਬਲਾਦਰੀ ਤੁਹਾਡੀ ਬਣਦੀ ਨਹੀਂ ਤੇ ਯਾਰ ਬਰਾਦਰੀ ਚ ਨਾ ਬਣੇ ਤੇ ਵਿਆਹ ਵੀ ਨਾ ਕਰੀਏ ਯਾਰ ਇੱਕ ਇੱਕ ਪੈਕਟ ਬਣਾ ਕੇ ਦੇ ਦਿਓ ਏਡਾ ਮੈਂ ਬੇਵਕੂਫ ਤੇ ਆਵਾਰਾ ਕੋਈ ਏਡਾ ਔਖਾ ਕੰਮ ਤੇ ਹੈ ਨਹੀਂ ਤੈਨੂੰ ਕੱਲੇ ਕੱਲੇ ਘਰ ਦਾ ਐਡਰੈਸ ਜਾਣ ਕਰਾਂਗੇ ਪਰ ਤੇਰਾ ਨੰਬਰ ਹੈ ਨਹੀਂ ਓਏ ਮੈਂ ਪੀਜ਼ੇ ਵਾਲਾ ਓਏ ਹੈ ਕੱਲੇ ਕੱਲੇ ਘਰ ਜਾ ਕੇ ਤਾਂ ਮੈਂ ਦੇਵਾਂ ਨਹੀਂ ਸਿਰ ਤਰਾਲ ਨਹੀਂ ਨਾ ਹੈਗਾ ਕਿਸੇ ਨੇ ਕਿਸੇ ਨੂੰ ਕੀ ਪਤਾ ਉੱਥੇ ਇੱਕ ਪੈਕਟ ਤੇ ਕੀ ਸੀ ਕੀ ਨਹੀਂ ਓ ਯਾਰ ਨਹੀਂ ਭਾਈ ਅਸਲ ਨਹੀਂ ਹੁੰਦਾ ਤੇਰੀ ਮਿਹਰਬਾਨੀ ਜਾ ਸ਼ਾਬਾਸ਼ ਹੈ ਜਾ ਭਲਾ ਵੇ ਤੇਰਾ ਜਾ ਕਾਰੋਬਾਰ ਭਾਈ ਇਸ ਤਰ੍ਹਾਂ ਨਹੀਂ ਚੱਲਦੇ ਹੁੰਦੇ ਕਾਰੋਬਾਰ ਕਰਨਾ ਚਾਹੀਦਾ ਅਫਤਾਰੀ ਦਾ ਟਾਈਮ ਹੈ ਗਾਹ ਕਾਣ ਵਾਲੇ ਨੇ ਸਾਡੇ ਜਾ ਤੇਰੀ ਮਿਹਰਬਾਨੀ ਸ਼ਾਬਾਸ਼ ਅਫਤਾਰੀ ਦਾ ਮੂੰਗਫਲੀ ਖਾਣੀ ਕਿਸੇ ਨੇ ਯਾਰ ਓਏ ਮੂੰਗਫਲੀ ਓਏ ਅੰਨਾ ਹੈ ਮੂੰਗਫਲੀ ਹੈ ਅਤੇ ਖਜੂਰਾਂ ਨੇ ਨਾ ਖਜੂਰਾਂ ਨੇ ਕਦੇ ਨਸੀਬ ਹੋਈਆਂ ਤੈਨੂੰ ਤੈਨੂੰ ਗਿਟਕਾ ਚੁੱਕ ਕੇ ਚੱਬਣ ਵਾਲੇ ਆ ਚਲ ਮੇਰਾ ਭਰਾ ਇਸ ਤਰ੍ਹਾਂ ਕਰ ਹਾਂ ਤੇ ਦੱਸੋ ਵੀ ਕੀ ਹਿਸਾਬ ਕਰ ਰਹਾ ਓਏ ਆ ਭਾਈ ਸਾਡੇ ਕੋਲ ਕੋਈ ਆਰਡਰ ਲੈਣ ਦੀ ਲੋੜ ਨਹੀਂ ਨਾਲ ਦੇ ਕੋ ਚਲਾ ਜਾ ਸ਼ਾਬਾਸ਼ ਇੱਕ ਇੱਕ ਪੈਕਟ ਲੋਕਾਂ ਦੇ ਘਰਾਂ 'ਚ ਪਹੁੰਚਾਓ ਯਾਰ ਕੈਸਾ ਤੋ ਆਦਮੀ ਹੈ ਯਾਰ ਉਬਰ ਕਰਾ ਲਾ ਮੈਂ ਤੇ ਯਾਰ ਅਸੀਂ ਬਿੱਦ ਨਾ ਵੱਢੀ ਕੇ ਉੱਥੇ ਕਾਲ ਨਾ ਗੱਡੇ ਹੋ ਜੀ ਉੱਥੇ ਚਲੋ ਜੀ ਬਿੱਦ ਵੀ ਨਹੀਂ ਦਿੱਤੀ ਤੇ ਆਪ ਲੈ ਜਾਓ ਨਾ ਕਿਸੇ ਡਿਊਟੀ ਲਾਓ ਵੰਡਣ ਉਹਦੀ ਵਿਆਹ ਉੱਥੇ ਵੇਖਾਂਗੇ ਇੰਤਜ਼ਾਮ ਕਰਾਂਗੇ ਸਾਰਾ ਕਿ ਤੁਸੀਂ ਬਿੱਦ ਵੰਡਣ ਜਾਓ ਉਹ ਕਿਹੜਾ ਮੁਗਲੀਆ ਖਾਨਦਾਨ ਦਾ ਵਿਆਹ ਜਿਹੜਾ ਇੰਤਜ਼ਾਮ ਕਰਨਾ ਜੇ ਹਾਂ ਕਿਹੜੀ ਫੈਮਿਲੀ ਤੁਹਾਡੀ ਹੋਏ ਯਾਰ ਨਿਕਾਹ ਹੋ ਗਿਆ ਸਾਰੇ ਕੁਝ ਹੋ ਗਿਆ ਨਹੀਂ ਵਿਆਹ ਨਾ ਮੇਰਾ ਕਿ ਤੂੰ ਜਾ ਕੇ ਬਿੱਦ ਵੰਡਣ ਮੇਰੇ ਨੂੰ ਨਿਕਾਹ ਆਵੇ ਕੋਈ ਲੋੜ ਮੈਨੂੰ ਕੀ ਲੱਗੇ ਕਿਆ ਸ਼ਾਬਾਸ਼ ਹੁਣ ਕੀ ਕਰਨਾ ਦੱਸੋ ਕੀ ਹਿਸਾਬ ਦਾ ਗੱਡੀ ਤੁਹਾਡੀ ਆਪਣੀ ਹੋ ਗਈ ਅਸੀਂ ਤੁਹਾਨੂੰ ਗੱਡੀ ਕਰਾ ਦੇ ਉਹ ਕਾਦੀ ਗੱਡੀ ਸਾਡੀ ਆਪਣੀ ਹੋਈ ਸੀ ਤੇ ਤੂੰ ਕੀ ਕਰਾ ਕੇ ਗੱਡੀ ਦੇਗਾ ਮੈਨੂੰ ਯਾਰ ਤੇਰਾ ਬਿੱਦ ਦਾ ਕੰਮ ਨਹੀਂ ਤੂੰ ਬਿੱਦ ਵੰਡਣੀ ਉਹ ਬਿੱਦ ਦਾ ਮੇਰਾ ਕੰਮ ਹੈ ਕਿ ਮੈਂ ਘਰ ਘਰ ਜਾ ਕੇ ਵੰਡਣੀ ਹੈ ਹੈ ਮੈਂ ਤੁਹਾਨੂੰ ਕਿਹਾ ਸੀ ਵਿਆਹ ਰੱਖੋ ਯਾਰ ਤੇਰੇ ਕਹਿੰਦੇ ਕਿਉਂ ਰੱਖਣਾ ਤੂੰ ਸਾਡਾ ਮਾਮਾ ਸਹੁਰਾ ਹੈ ਤੂੰ
ਨਹੀਂ ਤੇ ਵਜਾ ਮੈਂ ਕਿੱਥੇ ਰਹਤਾ ਆਇਆ ਜਿਹੜਾ ਮਹੱਲੇ 'ਚ ਸਾਰੇ ਵੰਡ ਕੇ ਆਵਾਂ ਘਰਾਂ 'ਚ ਮਹੱਲੇ 'ਚ ਨਹੀਂ ਘਰਾਂ 'ਚ ਜਾ ਕੇ ਦੇਣੀ ਹੈ ਮਹੱਲੇ ਨਾਲ ਤੁਸੀਂ ਆਪੇ ਬਣ ਲਾਂਗੇ ਓਏ ਆ ਤਾਂ ਘਰਾਂ 'ਚ ਮੈਂ ਕਿਉਂ ਦਿਆਂ ਜਾ ਕੇ ਓਏ ਮੁੰਡੇ ਦਾ ਵਿਆਹ ਕਿਉਂ ਰੱਖਿਆ ਆ ਮੁੰਡਾ ਮੈਂ ਜੰਮੇ ਆ ਕਰਦੇ ਹੈ ਕੀ ਮਤਲਬ ਕਿ ਤੇਰੀ ਖਾਤਰ ਉੱਥੇ ਲੜਾਈ ਕਰਵਾਈਏ ਵਿਆਹ 'ਤੇ ਤੇ ਹੁਣ ਮੈਂ ਇਹਦੇ ਉੱਤੇ ਲੜ ਪਿਆ ਨੂੰ ਫਿਰ ਲਾੜੇ ਨੂੰ ਵਾਜੇ ਕੋਣ ਜ਼ਿੰਮੇਦਾਰ ਓ ਮਰੋ ਕਿਤੇ ਲੜੋ ਕਿਤੇ ਕੁੱਲ ਹੋਣਾ ਤਾਂ ਛੋਲੇ ਲੈ ਜਾਓ ਮੇਰੇ ਕੋਲ ਕੁੱਲਾਂ ਦੇ ਕੁੱਲੇ ਲੈ ਜਾਓ ਤੇਰੇ ਕੋਲ ਕੁੱਲਾਂ ਦੇ ਅੱਧ ਹੋ ਗਈ ਤੁਹਾਡੇ ਵਾਲੀ ਗੱਲ ਕਿਹੜੀ ਗੱਲ ਯਾਰ ਤੂੰ ਆਪਣਾ ਕਾਰੋਬਾਰ ਨਹੀਂ ਕਰਨਾ ਓ ਮੈਂ ਆਪਣਾ ਕਾਰੋਬਾਰ ਬੰਦ ਕਰਕੇ ਤੇ ਜਾ ਕੇ ਇੱਕ ਇੱਕ ਲਫਾਫਾ ਵੰਡਾ ਜਾ ਕੇ ਉਹ ਵੀ ਕਾਰੋਬਾਰ ਹੀ ਹੈ ਤੂੰ ਪੈਸੇ ਨਹੀਂ ਲੈਣੇ ਉਹ ਕਾਹਦਾ ਕਾਰੋਬਾਰ ਹੈ ਓਏ ਹੈ ਇਹਨੂੰ ਬਰਬਾਦ ਕਰ ਲਾ ਕਾਰੋਬਾਰ ਦਾ ਕਾਰੋਬਾਰ ਸ਼ਹਿਰ ਦੀ ਸ਼ਹਿਰ ਸ਼ਹਿਰ ਤੇਰੇ ਸਦਕੇ ਜਾਵਾਂ ਸ਼ਹਿਰ ਦੀ ਸ਼ਹਿਰ ਹਾਂ ਉਹ ਜਾ ਤੁਹਾਨੂੰ ਕਿੰਨੇ ਕਿਹਾ ਜਾ ਕੇ ਵਿਆਹ ਰੱਖੋ ਕਿ ਜੰਗ ਰੱਖੋ ਤੇ ਜੰਗ ਕਾਦੇ ਲਈ ਰੱਖ ਲਈ ਵਜਾ ਜਾ ਕੇ ਰੱਖ ਲਈ ਕੀ ਹੋ ਗਈ ਇਹ ਵੀਤਨਾਮ ਚ ਵਿਆਹ ਹੁੰਦੇ ਆ ਜੰਗ ਰੱਖ ਲਈ ਤੂੰ ਭਲਾ ਵੇ ਸ਼ਾਬਾ ਜਾਓ ਜਾ ਭਲਾ ਕੀ ਮੈਂ ਮੰਗਣ ਵਾਲਾ ਮੈਂ ਭਲਾ ਹੋਵੇਗੀ ਓ ਯਾਰ ਤੂੰ ਮੈਨੂੰ ਤੰਗ ਕਰ ਰਿਹਾ ਭਾਈ ਮੇਰੇ ਤੈਨੂੰ ਮੈਨੂੰ ਇੰਜ ਮਾਰਨ ਦੇ ਜਿਵੇਂ ਮੈਂ 10 ਰੁਪਏ ਮੰਗ ਲਏ ਤੇਰੇ ਕੋਲ ਨਹੀਂ ਮੈਂ ਦੁਕਾਨ ਛੱਡ ਕੇ ਕਿਸਰਾ ਜਾਵਾਂ ਯਾਰ ਪੈਕਟ ਵੰਡਣ ਦੁਕਾਨ ਨਾਲ ਲੈ ਜਾ ਯਾਰ ਪਾ ਸ਼ਾਪ ਨਾਲ ਲੈ ਜਾ ਅੱਛਾ ਦੁਕਾਨ ਹੈ ਕਿ ਉਹ ਗੁਲਦਸਤਾ ਜਿਹੜਾ ਸ਼ਾਪਰ ਚ ਪਾ ਲਾ ਮੈਂ ਕਿਸੇ ਨੂੰ ਬਾਹਨ ਹੈ ਤੇ ਮੈਂ ਤੈਨੂੰ ਹੁਣੇ ਕਹਿੰਦੇ ਜਾਣਾ ਮੈਂ ਤੇਰੇ ਕਹਿਣ ਤੇ ਕਿਉਂ ਪਾਵਾਂ ਇਹ ਤੋਂ ਬਾਅਦ ਸ਼ਾਦੀ ਆਪਣਾ ਅਰੇਂਜ ਕਰ ਕੇ ਬੰਦੇ ਬੁੱਤੇ ਬੁਲਾ ਤੇ ਬਿੱਦ ਬਣ ਗਿਆ ਸ਼ਾਦੀ ਤੇਰੀ ਇਸ ਤੋਂ ਬਾਅਦ ਵਕਤ ਤੂੰ ਸਾਨੂੰ ਹੁਣ ਪਾਇਆ ਹੈ ਕਿਸ ਕਿਸਮ ਦਾ ਤੂੰ ਚਾਹਲ ਆਦਮੀ ਹੋਏ ਈਦ 12 ਸਾਲ ਬਾਅਦ ਹੈ ਅੱਜ 4 ਦਿਨ ਬਾਅਦ ਈਦ ਹੈ ਕਿਹੜੀ 4 ਦਿਨ ਬਾਅਦ ਤੂੰ ਰੱਖ ਲਈਓ ਤੁਹਾਡੀ ਕਿਹੜੀ ਈਦ ਹੋਏ ਚੱਲ ਲੋ ਮੰਨ ਮੇਰਾ ਭਰਾ ਉਹ ਜਾ ਯਾ ਮੇਰਾ ਭਰਾ ਤੇਰੀ ਮਿਹਰਬਾਨੀ ਤੰਗ ਨਾ ਕਰ ਚੱਲ ਸਾਬਾ ਜਾ ਇੱਕ ਇੱਕ ਲਫਾਫਾ ਬਣਾਓ ਘਰਾਂ ਹੀ ਛੱਡ ਕੇ ਆਓ ਗੱਡੀ ਕਰਾਓ ਦੁਕਾਨ ਦਾ ਬੇੜਾ ਗਰਕ ਕਰਾਓ ਫਿਰ ਲੋਕੀ ਕਹਿੰਦੇ ਕੰਮ ਨਹੀਂ ਕਰ ਇਹ ਕੋਈ ਹੈ ਤੇਰੀ ਗੱਲ ਕਰਨ ਦਾ ਉਹ ਮੈਨੂੰ ਚਾਹੀਦਾ ਤੇਰਾ ਕੰਮ ਚੱਲ ਸਾਬਾ ਕੰਮ ਕਰੋਗੇ ਮਰੋਗੇ ਤੇ ਫੇਰੀ ਕੰਮ ਹੋਏਗਾ ਕਿ ਨਹੀਂ ਉਹ ਕਿਹੜਾ ਕੰਮ ਕਰਾਂ ਦੁਕਾਨ ਛੱਡ ਦਿਆਂ ਤੂੰ ਦਿਲ ਛੱਡਿਆ ਦੁਕਾਨ ਨਾ ਛੱਡ ਦੂ ਉਹਦੇ ਘਰ ਜਾ ਉਹਦੇ ਘਰ ਜਾਓ ਕਿਹੜੇ ਘਰ ਨੇ ਮੈਨੂੰ ਪਤਾ ਤੂੰ ਉੱਥੇ ਡਰੈਸ ਸੈਂਡ ਕਰਾਂ ਕਿਹਨਾਂ ਦੇ ਕਾਰੋਬਾਰ ਨਹੀਂ ਹੈਗਾ ਤੇਰਾ ਬੇਟਾ ਕਾਰੋਬਾਰ ਨਹੀਂ ਉਹ ਯਾਰ ਹੈ ਮੇਰਾ ਕਾਰੋਬਾਰ ਬੇਟਾ ਯਾਰ ਤੇ ਫਿਰ ਇਸ ਤਰ੍ਹਾਂ ਹੈਗਾ ਜਿਵੇਂ ਤੂੰ ਕਹਿਣ ਡਿਆ ਤੇਰਾ ਕਿਸ ਤਰ੍ਹਾਂ ਹੈਗਾ ਦੱਸ ਉਹ ਵਿਆਹ ਵਿਆਹ ਤੇਰੇ ਹਿਸਾਬ ਨਾਲ ਰੱਖ ਲਈਏ ਉਹ ਭਾਈ ਇੱਥੋਂ ਇਕੱਠੀ ਲੈ ਜਾਂਦੇ ਨੇ ਘਰ ਜਾ ਕੇ ਪੈਕਟ ਬਣਾਉਂਦੇ ਨੇ ਇਕੱਠੀ ਕਿਰੀ ਟਰੱਕ ਚ ਪਾ ਕੇ ਲੈ ਕੇ ਜਾਂਦੇ ਨੇ ਉਹ ਬੱਜਰੀ ਹੈ ਅਤੇ ਫਿਰ ਇਕੱਠੀ ਕਿਰੀ ਲੈ ਜਾਣਗੇ ਇਕੱਠੀ ਲੈ ਜਾਂਦੇ ਨੇ 10 ਕਿਲੋ ਲੈ ਗਿਆ ਕੋਈ 20 ਕਿਲੋ ਲੈ ਗਏ ਅੱਧ ਹੋ ਗਈ ਤੇਰੇ ਵਾਲੀ ਪੈਕ ਤੁਸੀਂ ਨਹੀਂ ਕਰਦੇ ਮੈਂ ਦੁਕਾਨ ਛੱਡ ਕੇ ਤੇਰੀ ਪਿੱਤ ਬਣ ਕੇ ਆਵਾਂ ਮੈਂ ਤੇਰੇ ਪਿਓ ਦਾ ਨੌਕਰ ਆਂ ਤੇ ਕੋਈ ਭਰਾ ਬੰਦੀ ਤੇਰੀ ਨਾ ਆ ਗਈ ਫਿਰ ਤੇਰਾ ਤੇਰੀ ਨਾ ਕਦੀ ਭਰਾ ਬੰਦੀ ਵਿਆਹ ਮੇਰਾ ਵਿਆਹ ਦੇ ਤਾਂ ਕੰਮ ਮਿਲ ਜੁਲ ਕੇ ਹੁੰਦੇ ਫਿਰ ਤੇਰੇ ਉਹ ਯਾਰ ਜਾ ਤੇਰੀ ਮਿਹਰਬਾਨੀ ਦਿਮਾਗ ਖਰਾਬ ਨਾ ਕਰ ਜਾ ਸ਼ਾਬਾਸ਼ ਜਾ ਜਾ ਹੈ ਜਾ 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 ਸ਼ਾਬਾਸ਼ ਜਾ ਹੁਣ ਬਰਾਤ ਇੱਥੇ ਲੈ ਆਵਾਂ ਸਾਰੀ ਮੈਂ ਬਰਾਤ ਇੱਥੇ ਕਿੱਥੋਂ ਲੈ ਆਵੇਂ ਓਏ ਨਾਨੀ ਘਰ ਆਏ ਫਿਰ ਹੈ ਕਿ ਮੈਂ ਉਹਨਾਂ ਨੂੰ ਫਿਰ ਤੇਰਾ ਐਡਰੈਸ ਦੇ ਦਿੰਦਾ ਜੀ ਜਾ ਕੇ ਉਤੋਂ ਆਪਣਾ ਆਪਣਾ ਪੈਕਟ ਲੈ ਕੇ ਘਰ ਆਜੇ ਉਹ ਯਾਰ ਅਸੀਂ ਇਕੱਠੀ ਪਹੁੰਚਾ ਦਿੰਦੇ ਆ ਪੈਕਟਾਂ ਜੀ ਹੈ ਪੈਕਟਾਂ 'ਚ ਇਕੱਠੀ ਦੇ ਦਿੰਦੇ ਆ ਤੁਹਾਨੂੰ ਕੋਈ 2-400 ਪੈਕਟ ਬਣਾ ਦਿੰਦੇ ਆ ਉਹ 2-400 ਪੈਕਟ ਕਾਹਦੇ ਲਈ 1000 ਰੁਪਏ ਦਾ ਰੇਂਜ ਆ ਉੱਥੇ ਚਲੋ 1000 ਪੈਕਟ ਬਣਾ ਦਿੰਦੇ ਆ ਤੁਸੀਂ ਆਪ ਹੀ ਮੰਨ ਦੇਣਾ ਤੂੰ ਘਰਾਂ 'ਚ ਤੈਨੂੰ ਰੇਂਜ 'ਚ ਕੀ ਤਰਾ ਦਿੰਦਾ ਯਾ ਮੇਰੇ ਮੌਲਾ ਉਹ ਮੈਂ ਘਰਾਂ 'ਚ ਕੀ ਜਾਵਾਂ ਬਿੱਲੀ ਆ ਯਾਰ ਦੁਕਾਨਦਾਰ ਆ ਸੱਤ ਵਿਆਹ ਬਿੱਲੀ ਵੀ ਛੱਡ ਦਿੰਦੀ ਉਹ ਜਾ ਯਾਰ ਸੱਤੇ ਖਾਰਾ ਨਾ ਸਵੇਰੇ ਸਵੇਰੇ ਜਾ ਸ਼ਾਬਾਸ਼ ਚੱਲ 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 ਸ਼ਾਬਾਸ਼ ਜਾ ਨਹੀਂ ਕਰਨਾ ਕਾਰੋਬਾਰ ਉਹ ਨਹੀਂ ਕਰਨਾ ਭਾਈ ਜਾ ਚਲਾ ਜਾ ਤੁਹਾਨੂੰ ਤੇਰੇ ਪਿਓ ਦਾ ਵਾਸਤਾ ਹੀ ਬੱਚੇ ਨਹੀਂ ਪਾਲਣੇ ਤੂੰ ਬੱਚੇ ਤੂੰ ਪਾਲ ਲੈਣੇ ਮੇਰੇ ਓਏ ਹਾਂ ਨਹੀਂ ਕਰਨਾ ਕੰਮ ਉਹ ਨਹੀਂ ਕਰਨਾ ਚੱਲ ਜਾ ਯਾਰ ਫੇਰ ਸੋਚ ਲੈ ਕੀ ਸੋਚਾ ਮੈਂ ਯਾਰ ਬਿਦਰੀ ਵੇਚਦਾ ਉਹ ਵੇਚਣਾ ਅੱਲਾ ਦੇ ਬੰਦਿਆ ਕੱਲਾ ਕੱਲਾ ਪੈਕਟ ਮੈਂ ਨਹੀਂ ਪਹੁੰਚਾ ਸਕਦਾ ਚਲ ਮੈਂ ਫਿਰ ਉਹਨਾਂ ਨੂੰ ਕਹਿ ਦਿੰਦਾ ਤੇਰੇ ਕੋਲ ਆ ਕੇ ਲੈ ਜਾਣਗੇ ਮੇਰੇ ਕੋਲ ਮੇਰੇ ਵਾਲ ਫੁੱਫੀ ਵੀ ਆਈ ਉਹਨਾਂ ਨੇ ਮੇਰੇ ਵਾਲ ਕਿਉਂ ਆਣਾ ਜਾ ਸ਼ਾਵਾ ਭਲਾ ਵੇ ਜਾਓ ਭਲਾ ਕੀ ਹੋਵੇ ਮੰਗਣ ਵਾਲਾ ਮੈਂ ਅੱਛਾ ਤੇ ਹੋਰ ਕੀ ਹੈ ਤੂੰ ਆਏ ਸ਼ਕਲ ਤੇ ਮੰਗਣ ਵਾਲਾ ਹੀ ਲੱਗ ਰਿਹਾ ਤੇਰੀ ਨਾ ਤਬੀਅਤ ਠੀਕ ਨਹੀਂ ਲੱਗ ਰਹੀ ਦੁਕਾਨ ਬੰਦ ਕਰਕੇ ਅੱਖ ਲਾ ਲਾ ਵਜਾ ਕਿਉਂ ਅੱਖ ਲਾ ਲਾ ਦਿਮਾਗ ਖਰਾਬ ਚਲ ਸ਼ਾਬਾਸ਼ ਨਾਲ ਮੇਰਾ ਵੀ ਬੀਪੀ ਹਾਈ ਕਰਨ ਦੇ ਉਹ ਜਾ ਬੀਪੀ ਲੋ ਨਾ ਕਰ ਮੇਰਾ ਤੇਰਾ ਲੋ ਹੁੰਦਾ ਹਾਂ ਚਲ ਸ਼ਾਬਾਸ਼ ਹਲੋ ਕੰਮ ਹੀ ਨਹੀਂ ਕਰਨਾ ਫਿਰ ਲੋ ਹੀ ਹੋਣਾ ਗੌਰ ਨਾ ਵੇ ਕਾਲੀ ਹੋ ਜਾਣੀ ਆ ਚਲ ਸ਼ਾਬਾਸ਼ ਅੱਗੇ 골ਡਨ ਨੇ ਉਹ ਤੂੰ ਜਾਣਾ ਕਿਹੜੇ ਹੋਏ ਜਾਣਾ ਕਿ ਨਹੀਂ ਤੇਰੇ ਮੋਟਰ